हेलो स्टूडेंट्स, साडा क्लास 12 दा फिजिक्स दा चैप्टर चलदा पिया जी। इलेक्ट्रोस्टैटिक पोटेंशियल एंड कैपेसिटेंस जिहदे विच अहीं न्यूमेरिकल करदे पए हां, न्यूमेरिकल बेस्ड ऑन कैपेसिटर जिहड़े नीट और एनसीईआरटी वास्ते स्पेशल न्यूमेरिकल है। तो वेखो इहदे विच अहीं सैवन एग्जांपल लई है, जी सैवनथ एग्जांपल है। इहदे विच वेखो जी, इक कैपेसिटर दित्ता, पैरेलल प्लेट कैपेसिटर है, दोनों प्लेट दे विच डिस्टेंस डी है, एरिया ऑफ प्लेट जिहड़ा ए है, तो इहदे वास्ते सानूं चार्ज वी गिवन है जी, जिहड़ा चार्ज है वह 9 पिकोमीटर, और ये मीडियम एयर है। सो वेखो जी, एयर मीडियम है, सो एयर वास्ते ही अगर कैपेसिटर आपकी कैलकुलेट करिए तो साढ़े को कितनी आऊगी, फिर साढ़े को आजगी जी सी इज इक्वल टू, साढ़े को फॉर्मूला था ना कैपेसिटेंस का, ए एप्सिलॉन नॉट अपॉन डी। सो वेखो जी, ये वास्ते सानू वैसे ही कैपेसिटेंस गिवन है, कितनी गिवन है, 9 पिकोमीटर। सो ये सानू 9 पिकोमीटर, सॉरी पिको फैराडे, ये सानू वैसे ही गिवन है, वैसे ही गिवन है। सो उस तो बाद देखो जी, एदा ही बाद रीडरा ड्रा किया, रीडरा क्यों ड्रा किया जी, देखो जी एदा करके फिर पैरेलल प्लेट क्वेश्चन है, एदे विच की किया जी, दो डाइलैक्ट्रिक स्लैब लगा दी, एक डाइलैक्ट्रिक स्लैब ए लाई, जिहदा डाइलैक्ट्रिक कॉन्स्टेंट के 1 इक्वल टू 3 है, और जिहड़ी सैकंड डाइलैक्ट्रिक स्लैब है उहदे विच उहदा डाइलैक्ट्रिक कॉन्स्टेंट के 2 इज इक्वल टू 6 है। सो एरिया ऑफ प्लेट जिहड़ा वा ए है, जिहड़ी फर्स्ट डाइलैक्ट्रिक स्लैब उहदे विच डिस्टेंस हैगा वा d/3, और जिहड़ी सैकंड डाइलैक्ट्रिक स्लैब है 2d/3। देखो जी, इहदे डाइलैक्ट्रिक स्लैब क्यों लग रही है, उहदा की कारण है, इहदे विच जिहड़ा एयर मीडियम है उहनूं खत्म करन वास्ते, उहनूं रिमूव करन वास्ते इहदे विच डाइलैक्ट्रिक स्लैब लगाती है, और इस तरीके नाल लगाई है कि उहदे विच जिन्नी भी एयर है सारी उहदे विचों रिमूव हो जाए, एयर जिहड़ी उहदे विचों बाहर निकल जाए। सो वेखो जी, जिहड़ी इह डाइलैक्ट्रिक स्लैब है कि उह सीरीज दे विच है कि पैरेलल दे विच है। सो वेखो जी, मैं तां थोड़ी जिही एग्जांपल दिंदा, मान लो इह अहीं डाइलैक्ट्रिक स्लैब लगाती है, यह d1 लगाती है, d2 लगाती है, d3 लगाती है, d4 लगाती है। सो वेखो जी, ये सारे ही पैरेलल दे विच है, क्योंकि इन्हें वेखो सारिया साइड जिहड़ियां वा एक डायरेक्शन दे विच ही मैच कर रही है। अगर वेखो इहदे विच जिहड़ी डाइलैक्ट्रिक स्लैब आ उहदे विच इदां लाइन बन जांदी, जां इदां लाइन बन जांदी, जां इदां बन जांदी, जिवें इह दोनों लाइन बन गईआं, हुण इहदे विच ए वाली भी पैरेलल है, जिहदे विच होरीजेंटल लाइन है, और ए वाली भी पैरेलल है, मीनस इहदे विच भी होरीजेंटल लाइन आ गई। अगर इदां हुंदी तां फिर पैरेलल दे विच ही, पर हुण वेखो इहदे विच साइड टू साइड जिहड़ियां वा साडियां डाइलैक्ट्रिक स्लैब जिहड़ियां आपस दे विच कनैक्ट है, और अगर साइड टू साइड जिहड़ियां डाइलैक्ट्रिक स्लैब कनैक्ट होण उहनूं अहीं बोल दिंदे आ सीरीज कॉम्बीनेशन। सो इहदे विच सीरीज दे विच लगियां होईआं इह वाली प्लेट्स। सो अहीं आपदा टाइम ना वेस्ट करदे हुए अगे न्यूमेरिकल वल वधदे आ जी। सो वेखो जी, जिहड़ा ए वाला तुहाडा कैपेसिटर आ उहदे विच एयर मीडियम नूं खतम करन वास्ते इहदे विच दो डाइलैक्ट्रिक स्लैब लगा दिंदे आ, और सीरीज दे विच लगातीआं उहनां दा डायरेक्टरी कॉन्स्टेंट की फर्स्ट वाली का 3 है, सैकंड वाली का 6 है, इहदा डिस्टेंस d/3 है, इहदा डिस्टेंस 2d/3 है, और एरिया ऑफ जिहड़ा प्लेट्स है वह ए है। सो वेखो जी, इहदे वास्ते अहीं फॉर्मूला यूज करते हैं। सब तो पहला अहीं इहनूं मान लैंदे हां, जिहड़ी k1 है c1 मान लैंदे हां, इहनूं c2 मान लैंदे हां। सो वेखो जी, इहदे वास्ते पहला c1 कैलकुलेट कर लैंदे हां। सो c1 वास्ते साडे कोल फॉर्मूला की बनूगा जी, साडे कोल वैसे फॉर्मूला हुंदा वा a एप्सिलॉन नॉट अपॉन डी हुंदा जी। सो वेखो जी, इहदे जिहड़ी डी आ उह कितनी दित्ती आ, d/3 दित्ती आ, और जिहड़ा इहदे नाल डाइलैक्ट्रिक कॉन्सटेंट आ उह सानूं k1 दित्ता वा। सो वेखो जी, दोनों की वैल्यू इहदे विच अहीं पुट कर दिंदे आ, k1 की वैल्यू पहला पुट करते हैं। सो k1 की वैल्यू साडी आ उह कितनी आऊगी जी, सो इहदे वास्ते जिहड़ी k1 की वैल्यू आ, k1 की वैल्यू साडे कोल 3 आ, सो इत्थे k1 की वैल्यू 3 आ जूगी। उस तो बाद देखो जिहड़ा इह 3 उपर चल जूगा, क्योंकि d/3 दित्ता ना डिस्टेंस। सो इह वाला जिहड़ा डिस्टेंस आ, ए वाला जिहड़ा डिस्टेंस आ, ए वाला डिस्टेंस जिहड़ा वा उपर चल जूगा, सो ए 3 इत्थे चल जूगा। सो वेखो जी, जदों इहनां नूं कैलकुलेट करांगे, इहनां नूं जदों कैलकुलेट करांगे साडे कोल की आजूगा, 3 3 9 आजूगा, 9 ए एप्सिलॉन नॉट अपॉन डी, क्योंकि जिहड़ा d/3 ही इहदा जिहड़ा 3 उह वी उपर चढ़ गया, और इक 3 साडे कोल ए वाला हैगा वा डाइलैक्ट्रिक कॉन्सटेंट वाला 3 हैगा वा, और 3 3 आ जदों मल्टीप्लाई होए 9 होगी। सो साडे कोल ए आ गया जी c1 वास्ते। हुण अग्गे अहीं c2 वास्ते कैलकुलेट कर लैंदे हां। सो c2 वास्ते वेखो जी, c2 वास्ते साडे कोल फॉर्मूला सेम रहेगा, ए एप्सिलॉन नॉट, और उहदे विच वेखो जी 2d/3 दित्ता। सो वेखो जी, 2d थले आ जूगा, 3 अहीं उपर लिख लांगे, उस तों बाद k2 सानूं किन्ना दित्ता, 6 दित्ता। सो इत्थे अहीं 6 लिख लिया। सो वेखो जी, पहला ए वाला तुहाडा डिवाइड हुंदा पिया वा 2 3 r 6, उस तों बाद वेखो जी जिहड़ा ए 3 आया सी, 3 3 r की हो जूगा जी, जिहड़ा 3 3 r है, जिहड़ा 2d/3 है, ए वाला 3 वी उपर चल गया सी,
ਔਰ ਇਹ 3 ਜਿਹੜਾ ਇਹ ਡਾਇਲੈਕਟ੍ਰਿਕ ਕਨਸਟੈਂਟ ਨੂੰ ਕੱਟ ਕੇ ਆ ਗਿਆ ਇਹਦੇ ਨਾਲ ਇਹ ਵਾਲੇ 2 ਨਾਲ ਉਹ 3 ਆ ਕੀ ਹੋ ਗਿਆ ਜੀ 9 ਹੀ ਹੋ ਗਿਆ ਸੋ ਸਾਡੀ C2 ਵੀ ਸੇਮ ਹੀ ਆਏਗੀ ਜੀ 9 ਐਪਸਾਈਲਨ ਨਾਟ ਅਪੋਨ D ਸੋ ਵੇਖੋ ਜੀ ਦੋਨਾਂ ਦੇ ਰਿਲੇਸ਼ਨ ਸੇਮ ਆ ਗਿਆ C1 ਵੀ ਇਹੋ ਹੀ ਆ ਗਿਆ ਔਰ C2 ਵੀ ਇਹੋ ਆ ਗਿਆ ਸੋ ਇਹਦੇ ਨਾਲ ਸਾਡੀ ਕੈਲਕੂਲੇਸ਼ਨ ਥੋੜੀ ਸੌਖੀ ਹੋ ਜਾਊਗੀ ਸੋ ਵੇਖੋ ਜੀ ਅੱਗੇ ਇਹਨੂੰ ਕੈਲਕੂਲੇਟ ਕਰਨਾ ਵਾ ਸੋ ਇਹਦੇ ਵਾਸਤੇ ਅਸੀਂ ਇੱਥੇ ਇਹਨੂੰ ਕੈਲਕੂਲੇਟ ਕਰਾਂਗੇ ਇਹਨੂੰ ਅਸੀਂ ਮੰਨ ਲਾਂਗੇ ਜੀ ਕਿਉਂਕਿ ਸੀਰੀਜ਼ ਕੰਬੀਨੇਸ਼ਨ ਹੈ ਔਰ ਇਹਦੇ ਵਿੱਚ ਅਸੀਂ ਮਾਂ ਦਾ ਫਾਰਮੂਲਾ ਯੂਜ ਕਰਦੇ ਹਾਂ ਮਲਟੀਪਲੀਕੇਸ਼ਨ ਮਲਟੀਪਲੀਕੇਸ਼ਨ ਡਿਵਾਈਡਡ ਬਾਏ ਐਡੀਸ਼ਨ ਇਹਨੂੰ ਸੀ ਨੈਟ ਮੰਨ ਲਓ ਦੋਨਾਂ ਦਾ ਕੱਢਣਾ ਵਾ ਸੀ ਨੈਟ ਮੰਨ ਲਓ ਸੋ ਇਹ ਆ ਜਾਊਗਾ ਸਾਡੇ ਕੋਲ 1/C1 + 1/C2 ਸੋ ਉਸ ਤੋਂ ਬਾਅਦ ਇਹਦੀ ਇੱਥੇ ਮੈਂ ਵੈਲਿਊ ਨਾਲ ਪੁੱਟ ਕਰਦੇ ਲੱਗਾ ਨੂੰ ਸੋ ਇਹਦੀ ਵੈਲਿਊ ਸਾਡੇ ਕੋਲ ਕੀ ਆ ਜਾਊਗੀ ਜੀ ਵੇਖੋ ਪਹਿਲਾਂ ਸਾਡੇ ਕੋਲ C1 ਦੀ ਵੈਲਿਊ ਉਹ ਕੀ ਹੈ ਇਹ ਆ ਜਾਊਗੀ ਸਾਡੇ ਕੋਲ ਇਹ ਆ ਜਾਊਗੀ ਸਾਡੇ ਕੋਲ D ਅਪੋਨ 9 A ਐਪਸਾਈਲਨ ਨੋਟ ਔਰ ਇਹਦੇ ਵਿੱਚ ਜਿਹੜਾ ਸੈਕੰਡ ਸਾਡਾ C2 ਆ ਉਹਦੀ ਵੈਲਿਊ ਸੇਮ ਨਹੀਂ ਹੈ ਜੀ ਸੇਮ ਪੁੱਟ ਕਰ ਦੋ ਸੋ ਇਹ ਵੀ ਆ ਜਾਊਗੀ D ਔਰ ਉਸ ਤੋਂ ਬਾਅਦ ਅਪੋਨ 9 A ਐਪਸਾਈਲਨ ਨੋਟ ਵੇਖੋ ਜੀ ਦੋਨੋਂ ਦੀ ਵੈਲਿਊ ਮੈਂ ਤੇ ਇੱਥੇ ਪੁੱਟ ਕਰਤੀ ਆ ਔਰ ਇਹ ਸਾਡਾ ਆ ਜਾਊਗਾ ਜੀ 1/C net ਸੋ ਜਿਹੜਾ 1/C net ਆ ਉਹ ਸਾਡਾ ਦੇਖੋ ਜੀ ਨੂੰ ਸੋਲਵ ਕਰਕੇ ਸਾਡੇ ਕੋਲ ਕੀ ਆ ਗਿਆ ਅੱਗੇ ਇਹਨੂੰ ਮੈਂ ਨਾਲ ਹੀ ਸੋਲਵ ਕਰੂੰਗਾ ਸੋ ਸਾਡਾ 1/C net ਜਿਹੜਾ ਵਾ ਉਹ ਇਥੋਂ ਆ ਜਾਊਗਾ ਜੀ ਜਦੋਂ ਨੂੰ ਸੋਲਵ ਕਰੋਗੇ ਦੇਖੋ D ਔਰ D ਜਦੋਂ ਇਹਨਾਂ ਨੂੰ ਕੀਤਾ ਸੋਲਵ 2D ਆ ਜਾਊਗਾ ਔਰ ਉਸ ਤੋਂ ਬਾਅਦ ਇਹਦਾ ਜਦੋਂ ਅਸੀਂ LCM ਲਵਾਂਗੇ ਇਹਨਾਂ ਦਾ LCM ਲਵਾਂਗੇ ਇਹਨਾਂ ਦਾ LCM ਵੀ ਸੇਮ ਹੀ ਆ ਜਾਊਗਾ ਕੀ ਆ ਜਾਊਗਾ ਜੀ 9A ਐਪਸਾਈਲਨ ਨੋਟ ਆ ਜਾਊਗਾ ਉਸ ਤੋਂ ਬਾਅਦ ਦੇਖੋ ਜੀ ਜਿਹੜਾ ਇਹ 1/C net ਆ C net ਨੂੰ ਉੱਪਰ ਲੈ ਜਾਓ ਜਦੋਂ ਉਹਨੂੰ ਰੀਅਰੇਂਜ ਕਰੋਗੇ ਇਹ ਸਾਡਾ ਆ ਜਾਊਗਾ C net ਔਰ ਇਕੁਅਲ ਟੂ ਕਿਹਦੇ ਆ ਜਾਊਗਾ 9/2 ਔਰ ਇਹਦੇ ਨਾਲ ਕੀ ਆ ਜਾਊਗਾ ਇਹਦੇ ਨਾਲ ਆ ਜਾਊਗਾ ਸਾਡੇ ਕੋਲ ਇਹ ਵਾਲਾ ਹੀ ਆ ਜਾਊਗਾ ਜੀ A ਐਪਸਾਈਲਨ ਨੋਟ ਔਰ ਨਾਲ ਜਿਹੜਾ ਇਹ D ਆ ਜਾਊਗਾ ਜੀ ਸੋ ਵੇਖੋ ਜੀ A ਐਪਸਾਈਲਨ ਨੋਟ ਪਾਉਣ D ਜਿਹੜਾ ਵਾ A ਐਪਸਾਈਲਨ ਨੋਟ ਪਾਉਣ D ਜਿਹੜਾ ਵਾ ਉਹਦੀ ਵੈਲਿਊ ਸਾਡੇ ਕੋਲ ਕਿੰਨੀ ਹੈ ਜੀ ਸੋ ਵੇਖੋ ਜੀ ਇਹਦੀ ਵੈਲਿਊ ਸਾਡੇ ਕੋਲ ਇੱਥੇ ਕੱਢੀ ਅਸੀਂ ਵੇਖੋ A ਐਪਸਾਈਲਨ ਨੋਟ ਪਾਉਣ D ਜਿਹੜੀ ਇਹਦੀ ਵੈਲਿਊ ਕਿੰਨੀ ਆ 9 pF ਆ ਸੋ ਇਹ ਵਾਲੀ ਵੈਲਿਊ ਅਸੀਂ ਇੱਥੇ ਪੁੱਟ ਕਰ ਸਕਦੇ ਹਾਂ ਬਿਲਕੁਲ ਕਰ ਸਕਦੇ ਹਾਂ ਜੀ ਸੋ ਜਦੋਂ ਅਸੀਂ C net ਕੈਲਕੂਲੇਟ ਕਰਨਾ ਵਾ ਇਹਦੇ ਵਾਸਤੇ ਵੇਖੋ ਜੀ 9.2 ਸਾਡੇ ਕੋਲ ਪਹਿਲਾਂ ਹੀ ਹੈਗਾ ਵਾ ਜਿਹੜਾ A ਐਪਸਾਈਲਨ ਨੋਟ ਪਾਉਣ D ਆ ਇਹਦੀ ਵੈਲਿਊ ਅਸੀਂ 9 pF ਸਾਨੂੰ ਪਹਿਲਾਂ ਹੀ ਗਿਵਨ ਆ ਸੋ ਇਹਦੀ ਜਿਹੜੀ pF ਜਿਹੜੀ ਵੈਲਿਊ ਆ ਜਿਹੜਾ ਇਹ ਵਾਲਾ A ਐਪਸਾਈਲਨ ਨੋਟ ਪਾਉਣ D ਆ ਇਹਦੀ ਵੈਲਿਊ ਸਾਨੂੰ 9 pF ਪਹਿਲਾਂ ਹੀ ਗਿਵਨ ਆ ਸੋ ਇਹਦੇ ਵਿੱਚ ਵੇਖੋ ਜੀ A ਐਪਸਾਈਲਨ ਨੋਟ ਪਾਉਣ D ਜਿਹੜੀ ਇਹਦੀ ਵੈਲਿਊ ਆ ਉਹ ਅਸੀਂ 9 pF ਇੱਥੇ ਪੁੱਟ ਕਰ ਦਾਂਗੇ ਸੋ ਇਹ ਸਾਡੇ ਕੋਲ ਕੀ ਆ ਜਾਊਗਾ ਜੀ 9 × 9 ਹੀ ਆ ਜਾਊਗਾ ਔਰ ਡਿਵਾਈਡਡ ਬਾਈ 2 ਆ ਜਾਊਗਾ ਸੋ ਵੇਖੋ ਜੀ 9 ਨਾਲ ਕੀ ਆ ਜਾਊਗਾ 9 × 9 = 81 ਆ ਜਾਊਗਾ ਸੋ ਇੱਥੇ 81 ਆ ਗਿਆ ਔਰ ਡਿਵਾਈਡਡ ਬਾਈ 2 ਆ ਗਿਆ ਜਦੋਂ ਡਿਵਾਈਡ ਕਰੋਗੇ ਸਾਡੇ ਕੋਲ C net ਜਿਹੜਾ ਵਾ ਜਾਂ ਜਿਹੜਾ ਇਹਦੇ ਇਹਨਾਂ ਦੋਨਾਂ ਕੈਪੈਸਿਟਰ ਦਾ ਆ ਗਿਆ ਉਹ ਸਾਡੇ ਕੋਲ ਆ ਜਾਊਗਾ ਜੀ 40.5 pF ਆ ਜੀ ਸੋ ਇਹ ਵਾਲਾ ਜਿਹੜਾ ਜੀ ਇੱਥੇ ਆਨਸਰ ਆ ਗਿਆ C net = 40.5 pF ਇਦਾਂ ਵੇਖੋ ਜੀ ਇਹਨੂੰ ਇਦਾਂ ਸੋਲਵ ਕਰਕੇ ਸਾਡੇ ਕੋਲ ਆ ਗਿਆ C net 40.5 pF ਸੋ ਇਹ ਇੱਥੇ ਆਨਸਰ ਆ ਗਿਆ ਜੀ ਇਹ ਵਾਲੇ ਨਿਊਮੈਰੀਕਲ ਦਾ ਆਨਸਰ ਆ ਗਿਆ ਸੋ ਇਹਨੂੰ ਆਪਦੀ ਕਾਪੀ ਤੇ ਅੱਛੇ ਤਰੀਕੇ ਨਾਲ ਤੁਸੀਂ ਨੋਟ ਕਰ ਲੈਣਾ ਵਾ ਸੋ ਉਸ ਤੋਂ ਬਾਅਦ ਦੇਖੋ ਜੀ ਅਗਲੇ ਨਿਊਮੈਰੀਕਲ ਤੇ ਜਾਂਦੇ ਆ ਜਿਹੜਾ ਅਗਲਾ ਨਿਊਮੈਰੀਕਲ ਆ ਉਹਦੇ ਵਿੱਚ ਵੇਖੋ ਸਾਨੂੰ ਸਟੇਟਮੈਂਟ ਦਿੱਤੀ ਆ ਇੱਕ ਕੈਪੈਸਿਟਰ ਆਫ 500 ਮਾਈਕਰੋਫੈਰਡ ਇਜ਼ ਬੀਇੰਗ ਚਾਰਜਡ ਵਿਦ ਰੇਟ ਆਫ 100 ਮਾਈਕਰੋਕੂਲਮ ਪਰ ਸੈਕੰਡ ਦੇ ਵਿੱਚ ਜਿਹੜਾ ਵਾ ਇਹਨਾਂ ਚਾਰਜ ਅਸੀਂ ਦਿੰਦੇ ਪਏ ਆ ਔਰ ਉਹਦਾ ਕੈਪੈਸਿਟਰ ਜਿਹੜਾ ਵਾ ਉਹ ਸਾਡਾ ਚਾਰਜ ਹੁੰਦਾ ਪਿਆ ਵਾ ਐਟ ਵਟ ਟਾਈਮ ਵੋਲਟੇਜ ਵਿਲ ਬੀ 10 V ਸੋ ਵੇਖੋ ਜੀ ਇਹਦੀ 10 V ਵਾਸਤੇ ਅਸੀਂ ਇਹਦਾ ਜਿਹੜਾ ਟਾਈਮ ਹੈ ਸੋਰੀ ਅਸੀਂ ਟਾਈਮ ਕੈਲਕੂਲੇਟ ਕਰਨਾ ਵਾ ਕਿ ਉਹਦੇ ਵਿੱਚ ਜਦੋਂ 10 V ਹੋਵੇ 10 V ਹੋਵੇ ਤਾਂ ਕਿੰਨਾ ਟਾਈਮ ਲੱਗਦਾ ਵਾ ਸੋ 10 V ਵਾਸਤੇ ਅਸੀਂ ਟਾਈਮ ਕੈਲਕੂਲੇਟ ਕਰਨਾ ਵਾ ਸਿੰਪਲ ਜਿਹਾ ਨਿਊਮੈਰੀਕਲ ਹੈ ਜੀ ਇਹਦਾ ਉਹ ਨਿਊਮੈਰੀਕਲ ਨਹੀਂ ਆ ਇਹਦੇ ਵਾਸਤੇ ਵੇਖੋ ਜੀ ਸਾਨੂੰ ਪਹਿਲਾਂ ਕੈਪੈਸਿਟੈਂਸ ਦਿੱਤੀ ਆ ਜਿਹੜੀ ਸਾਨੂੰ ਗਿਵਨ ਚੀਜ਼ ਹੈ ਅਸੀਂ ਉਹਨੂੰ ਨੋਟ ਕਰਾਂਗੇ ਸੋ ਸਾਨੂੰ ਕੈਪੈਸਿਟੈਂਸ ਕਿੰਨੀ ਦਿੱਤੀ ਆ ਜੀ ਇਹਦੇ ਵਿੱਚ ਇਹਦੇ ਵਾਸਤੇ ਸਾਨੂੰ ਕੈਪੈਸਿਟੈਂਸ ਦਿੱਤੀ ਆ ਜੀ ਸੋ ਵੇਖੋ ਜੀ ਕੈਪੈਸਿਟੈਂਸ ਕਿੰਨੀ ਦਿੱਤੀ ਆ ਸੋ ਇਹਨੂੰ ਅਸੀਂ ਨੋਟ ਕਰ ਲੈਂਦੇ ਹਾਂ
ਇਹਦੇ ਵਾਸਤੇ ਸਾਨੂੰ ਕੁਐਸਚਨ ਦਿੱਤੀ ਆ ਗਿਵਨ ਹੈ ਜੀ ਸਾਨੂੰ 500 ਮਾਈਕਰੋ ਫੈਰਾਡੇ ਦਿੱਤੀ ਆ ਉਸ ਤੋਂ ਬਾਅਦ ਚਾਰਜ ਹੈ ਸਾਨੂੰ ਗਿਵਨ ਹੈ ਜੀ ਚਾਰਜ ਕਿੰਨਾ ਗਿਵਨ ਆ 100 ਮਾਈਕਰੋ ਫੈਰਾਡੇ ਮਾਈਕਰੋ ਕੂਲੰਬ ਆ ਔਰ ਇਹ ਕਹਿ ਸਕਦੇ ਪਰ ਸੈਕਿੰਡ ਵਾਸਤੇ ਇੱਕ ਸੈਕਿੰਡ ਵਾਸਤੇ ਇੰਨਾ ਚਾਰਜ ਆ ਔਰ ਜਿੰਨੇ ਵੀ ਸੈਕਿੰਡ ਵੱਧਦੇ ਜਾਣਗੇ ਉਨਾ ਇਹ ਚਾਰਜ ਇਨਕਰੀਜ਼ ਹੁੰਦਾ ਜਾਊਗਾ ਸੋ ਵੇਖੋ ਜੀ ਇਹਨੂੰ ਸੋਲਵ ਕਰਨ ਵਾਸਤੇ ਸਾਡੇ ਕੋਲ ਵੋਲਟੇਜ ਦਾ ਫਾਰਮੂਲਾ ਹੁੰਦਾ ਜੀ ਅਸੀਂ ਕਰਦੇ ਹਾਂ ਨਾ ਵੋਲਟੇਜ ਇਜ਼ ਇਕੁਅਲ ਟੂ ਚਾਰਜ ਅਪੋਨ ਕੈਪੈਸਿਟੈਂਸ ਇਹ ਵਾਲਾ ਸਾਡੇ ਕੋਲ ਫਾਰਮੂਲਾ ਹੁੰਦਾ ਵਾ ਇਹਦੇ ਅਕੋਰਡਿੰਗ ਅਸੀਂ ਇਹਦੇ ਵਿੱਚ ਵੈਲਿਊ ਪੁੱਟ ਕਰ ਸਕਦੇ ਹਾਂ ਸੋ ਵੇਖੋ ਜੀ ਇਹਦੇ ਵਿੱਚ ਇੱਥੇ ਮੈਂ ਵੈਲਿਊ ਪੁੱਟ ਕਰ ਦੂੰਗਾ ਜੋ ਇਹਦੇ ਵਿੱਚ ਮੈਂ ਵੈਲਿਊ ਪੁੱਟ ਕਰੂੰਗਾ ਦੇਖੋ ਜੀ 100 ਮੇਰਾ ਉੱਪਰ ਆਜੂਗਾ 100 ਮਾਈਕਰੋ ਕੂਲੰਬ ਉੱਪਰ ਆਜੂਗਾ ਕਿਉਂਕਿ ਕਿਊ ਦੇ ਵਿੱਚ ਕਿਊ ਦੀ ਵੈਲਿਊ ਇੰਨੀ ਗਿਵਨ ਹੈ ਔਰ ਅਪੋਨ ਸਾਡਾ ਕੈਪੈਸਿਟੈਂਸ ਹੈ ਔਰ ਇਹ ਮਾਈਕਰੋ ਫੈਰਾਡੇ ਨੀਚੇ ਆਜੂਗੀ ਸੋ ਵੇਖੋ ਜੀ ਇਹ ਵਾਲੀ ਜਿਹੜੀ ਵੈਲਿਊ ਤਰ੍ਹਾਂ ਕੱਟ ਕੇ ਮੇਰੇ ਕੋਲ ਜਿਹੜਾ ਵੋਲਟੇਜ ਹੈ ਮੇਰੇ ਕੋਲ ਜਿਹੜਾ ਵੋਲਟੇਜ ਹੈ ਉਹ ਮੇਰੇ ਤੋਂ 1/5 ਆਜੂਗਾ ਸੋ ਵੇਖੋ ਜੀ ਇਹਨੂੰ ਇੱਥੇ ਸੋਲਵ ਕਰਕੇ ਮੇਰੇ ਤੋਂ 1/5 ਆਜੂ ਸੋ ਵੇਖੋ ਜੀ ਇਹ ਵਾਲਾ ਮੇਰੇ ਕੋਲ ਆ ਗਿਆ ਵੋਲਟੇਜ ਜਿਹਨੂੰ ਮੈਂ ਕਹਿ ਸਕਦਾ ਵਾਂ V ਇਜ਼ ਇਕੁਅਲ ਟੂ 1/5 ਆ ਗਿਆ V ਇਜ਼ ਇਕੁਅਲ ਟੂ 1.5 ਵੋਲਟ ਆ ਗਿਆ ਇਹਨੂੰ ਭਾਵੇਂ ਇਤਨਾ ਨੋਟ ਕਰ ਲਓ ਭਾਵੇਂ ਇੱਥੇ ਨੋਟ ਕਰ ਲਓ ਇਦਾਂ ਕਰਕੇ ਇਹ ਮੇਰੇ ਤੋਂ 1/5 ਆ ਗਿਆ ਸੋ ਉਸ ਤੋਂ ਬਾਅਦ ਦੇਖੋ ਜੀ ਉਸ ਤੋਂ ਬਾਅਦ ਸਾਡੇ ਕੋਲ ਫਾਰਮੂਲਾ ਹੁੰਦਾ ਵਾ ਉਹ ਫਾਰਮੂਲੇ ਦੇ ਅਕੋਰਡਿੰਗ ਅਸੀਂ ਇਹ ਵਾਲੀ ਜਿਹੜੀ ਚੀਜ਼ ਹੈ ਇਹ ਚ ਪੁੱਟ ਕਰਾਂਗੇ ਸੋ ਸਿੰਪਲ ਜਿਹਾ ਸਾਡੇ ਕੋਲ ਵੇਖੋ ਜੀ ਇਹਦੇ ਵਾਸਤੇ ਰਿਲੇਸ਼ਨ ਬਣੂਗਾ ਵੇਖੋ ਜੀ ਸਾਡੇ ਕੋਲ ਅਗਰ ਅਸੀਂ ਟਾਈਮ ਔਰ ਵੋਲਟੇਜ ਦੀ ਰੇਸ਼ੋ ਦੀ ਗੱਲ ਕਰੀਏ ਵੇਖੋ ਜੀ ਅਗਰ ਸਾਡੇ ਕੋਲ ਟਾਈਮ ਸਾਡਾ ਸਾਡੇ ਕੋਲ 1 ਸੈਕਿੰਡ ਹੈ ਉਹਦੇ ਵਾਸਤੇ ਸਾਡੇ ਕੋਲ ਵੋਲਟੇਜ ਕਿੰਨੀ ਹੈ ਜੀ ਉਹਦੇ ਵਾਸਤੇ ਸਾਡੇ ਕੋਲ ਵੋਲਟੇਜ ਕਿੰਨੀ ਆਈ ਹੈ 1.5 ਜਿਹੜੀ ਅਸੀਂ ਰੀਸੈਂਟਲੀ ਕੈਲਕੂਲੇਟ ਕੀਤੀ ਹੈ ਵੇਖੋ ਜੀ ਮੈਂ ਇਹਨੂੰ ਸੋਲਵ ਕਰਨ ਵਾਸਤੇ ਇੱਕ ਟ੍ਰਿਕ ਯੂਜ਼ ਕਰਦਾ ਪਿਆ ਵਾਂ ਜਿਹੜਾ ਟਾਈਮ ਹੈ ਉਹਨੂੰ ਕਿਹਦੇ ਨਾਲ ਰੇਸ਼ੋ ਕੀਤੀ ਉਹਨੂੰ ਮੈਂ ਵੋਲਟੇਜ ਦੇ ਨਾਲ ਵੇਖੋ ਜੀ ਮੈਂ ਟਾਈਮ ਜਿਹੜਾ ਵਾ 1 ਸੈਕਿੰਡ ਦੇ ਲਿਆ ਉਹਦੇ ਵਾਸਤੇ ਜਿਹੜੀ ਮੇਰੀ ਵੋਲਟੇਜ ਉਹ ਕਿੰਨੀ ਆਈ ਹੈ 1. ਇਹਨੂੰ ਸੋਲਵ ਕਰਕੇ ਮੇਰੇ ਤੋਂ 1.5 ਵੋਲਟ ਆਈ ਹੈ ਸੋ ਉਸ ਤੋਂ ਬਾਅਦ ਵੇਖੋ ਜੀ ਹੁਣ ਮੈਂ ਕੱਢਣੀ ਕਿਹਦੇ ਵਾਸਤੇ ਹੈ ਹੁਣ ਮੈਂ ਟਾਈਮ ਕੱਢਣਾ ਵਾ 10 ਵੋਲਟ ਵਾਸਤੇ ਸੋ ਨਿਕਲ ਸਕਦਾ ਜੀ ਵੇਖੋ ਬਿਲਕੁਲ ਨਿਕਲ ਸਕਦਾ ਵਾ ਮੈਂ ਵੋਲਟ ਲੈ ਲਈ 10 ਵੋਲਟ ਔਰ ਇਹਦੇ ਵਾਸਤੇ ਜਿਹੜਾ ਟਾਈਮ ਮੈਨੂੰ ਨਹੀਂ ਪਤਾ ਕਿੰਨਾ ਪਰ ਮੈਂ ਉਹ ਟਾਈਮ ਸੋਲਵ ਕਰਨਾ ਹੁਣ ਇਹ ਟਾਈਮ ਸੋਲਵ ਹੋ ਸਕਦਾ ਜੀ ਬਿਲਕੁਲ ਹੋ ਸਕਦਾ ਜੀ ਵੇਖੋ ਜੀ ਕ੍ਰੋਸ ਮਲਟੀਪਲਾਈ ਕਰ ਦਿਓ ਇਹਨੂੰ ਇਹਦੇ ਨਾਲ ਕ੍ਰੋਸ ਮਲਟੀਪਲਾਈ ਕਰ ਦਿਓ ਇਹਨੂੰ ਇਹਦੇ ਨਾਲ ਕ੍ਰੋਸ ਮਲਟੀਪਲਾਈ ਕਰ ਦਿਓ ਵੇਖੋ ਜੀ ਮੇਰੇ ਕੋਲ ਕੀ ਆਜੂਗਾ ਇਹਦੇ ਵਾਸਤੇ ਮੇਰੇ ਕੋਲ ਆਜੂਗਾ ਜੀ ਇਹਨੂੰ ਇਹਦੇ ਨਾਲ ਮਲਟੀਪਲਾਈ ਕਰਾਂਗੇ ਮੇਰੇ ਤੋਂ ਟੀ ਨੂੰ 1.5 ਨਾਲ ਕਰੋਗੇ T/5 ਆਜੂਗਾ ਔਰ ਵੇਖੋ ਜੀ ਇੱਧਰ ਇਕੁਅਲ ਟੂ ਪਾ ਕੇ 10 ਨੂੰ 1 ਨਾਲ ਕਰੋਗੇ 10 ਆਜੂਗਾ ਜਦੋਂ ਮੈਂ ਕ੍ਰੋਸ ਮਲਟੀਪਲੀਕੇਸ਼ਨ ਕੀਤੀ ਜਿਹੜਾ ਟੀ ਮੇਰਾ ਉਹ ਕਿਹਦੇ ਨਾਲ ਮਲਟੀਪਲੇ ਹੈ ਜੀ 1.5 ਦੇ ਨਾਲ ਮਲਟੀਪਲੇ ਆ ਜਦੋਂ ਮੈਂ ਕ੍ਰੋਸ ਮਲਟੀਪਲੇ ਕੀਤੀ ਜਿਹੜਾ ਟੀ ਆ ਮੇਰਾ ਟਾਈਮ ਆ ਉਹ 1.5 ਦੇ ਨਾਲ ਮਲਟੀਪਲੇ ਹੋਇਆ ਜਦੋਂ ਟੀ ਨੂੰ 1/5 ਨਾਲ ਮਲਟੀਪਲੇ ਕੀਤਾ ਮੇਰੇ ਕੋਲ ਆ ਗਿਆ ਜੀ T/5 ਆਈ ਐਮ ਰਿਪੀਟਿੰਗ ਮਾਈ ਸੈਂਟੈਂਸ ਇਹਦੇ ਵਿੱਚ ਵੇਖੋ ਜੀ ਮੈਂ ਕ੍ਰੋਸ ਮਲਟੀਪਲੀਕੇਸ਼ਨ ਕੀਤੀ ਆ ਜਦੋਂ ਮੈਂ ਟਾਈਮ ਦੀ ਮਲਟੀਪਲਾਈ ਕੀਤੀ ਜੀ 1/5 ਦੇ ਨਾਲ ਜਦੋਂ ਮੈਂ ਟੀ ਨੂੰ 1.5 ਦੇ ਨਾਲ ਮਲਟੀਪਲਾਈ ਕੀਤਾ ਮੇਰੇ ਕੋਲ T/5 ਆ ਗਿਆ ਔਰ ਜਦੋਂ ਮੈਂ ਟੈਨ ਨੂੰ 1 ਦੇ ਨਾਲ ਕ੍ਰੋਸ ਮਲਟੀਪਲਾਈ ਕੀਤਾ ਮੇਰੇ ਕੋਲ 10 ਆ ਗਿਆ ਸੋ ਇਥੋਂ ਮੈਂ ਟਾਈਮ ਦੀ ਵੈਲਿਊ ਕੈਲਕੂਲੇਟ ਕਰ ਸਕਦਾ ਈਜ਼ੀਲੀ ਕਰ ਸਕਦਾ ਜੀ ਸੋ ਵੇਖੋ ਜੀ ਇੱਥੇ ਮੇਰੇ ਕੋਲ ਆ ਗਿਆ ਟਾਈਮ ਇਜ਼ ਇਕੁਅਲ ਟੂ ਜਿਹੜਾ 5 ਆ 5 ਇੱਧਰ ਜਾ ਕੇ ਜਦੋਂ 5 ਰਾਈਟ ਹੈਂਡ ਸਾਈਡ ਤੇ ਸ਼ਿਫਟ ਹੋਊਗਾ ਇੱਧਰ ਇਹ ਡਿਵਾਈਡ ਦਾ ਇੱਧਰ ਆ ਕੇ ਮਲਟੀਪਲਾਈ ਦਾ ਆਜੂਗਾ ਸੋ ਇਹ ਕੀ ਆਜੂਗਾ 10 ਮਲਟੀਪਲਾਈ 5 ਸੋ ਵੇਖੋ ਜੀ ਜਦੋਂ 10 ਮਲਟੀਪਲਾਈ 5 ਹੋ ਗਿਆ ਮੇਰੇ ਤੋਂ ਟਾਈਮ ਕਿੰਨਾ ਆ ਗਿਆ 10 ਮਲਟੀਪਲਾਈ 5 ਕੀ ਹੋਇਆ ਜੀ 50 ਸੋ ਮੇਰੇ ਤੋਂ ਟਾਈਮ ਜਿਹੜਾ 50 ਸੈਕਿੰਡ ਆ ਗਿਆ ਸੋ ਇਹ ਆ ਗਿਆ ਜੀ ਮੇਰਾ ਕੈਪੈਸਿਟੈਂਸ ਟਾਈਮ ਇਹਨੂੰ ਕਹਿ ਸਕਦੇ ਹਾਂ ਵਟ ਟਾਈਮ ਵੋਲਟੇਜ ਵਿਲ ਬੀ 10 ਵੋਲਟ ਜਦੋਂ ਮੇਰੀ 10 ਵੋਲਟ ਸੀ ਉਦੋਂ ਮੇਰਾ ਟਾਈਮ ਕਿੰਨਾ ਹੈ ਜੀ ਉਦੋਂ ਮੇਰਾ ਟਾਈਮ 50 ਸੈਕਿੰਡ ਹੈ ਇਹੋ ਮੇਰਾ ਕੁਐਸਚਨ ਹੈ ਔਰ ਇਹਨੂੰ ਮੈਂ ਸੋਲਵ ਕਰ ਲਿਆ ਉਸ ਤੋਂ ਬਾਅਦ ਇਹੋ ਜੀ ਲਾਸਟ ਵਾਲਾ ਕੁਐਸਚਨ ਹੈ ਲਾਸਟ ਵਾਲਾ ਕੁਐਸਚਨ ਜਿਹੜਾ ਵਾ ਇਹਦੇ ਵਾਂਗੂ ਹੀ ਹੈ ਜੀ ਮਿਲਦਾ ਜੁਲਦਾ ਹੀ ਕੁਐਸਚਨ ਹੈ ਸੋ ਇਹ ਮਿਲਦਾ ਜੁਲਦਾ ਦਾ ਕੁਐਸਚਨ ਹੈ ਇਹਦੇ ਵਿੱਚ ਵੇਖੋ ਜੀ ਇਹਦੇ ਵਿੱਚ ਵੀ ਮੇਰੇ ਕੋਲ 2 ਕੈਪੈਸਿਟਰ ਦਿੱਤੇ ਆ ਔਰ ਸੀਰੀਜ਼ ਦੇ ਵਿੱਚ ਦਿੱਤੇ ਆ ਜਿਹੜਾ ਫਸਟ ਕੈਪੈਸਿਟਰ ਆ ਉਹਦੀ ਡਾਇਲੈਕਟ੍ਰਿਕ ਕਾਂਸਟੈਂਟ ਹੈਗੀ ਹੈ ਜੀ 1 ਔਰ ਉਹਦਾ ਡਿਸਟੈਂਸ ਹੈਗਾ ਵਾ D/2 ਸੈਕਿੰਡ ਜਿਹੜਾ ਕੈਪੈਸਿਟਰ ਹੈ ਉਹਦਾ ਡਿਸਟੈਂਸ D/2 ਹੀ ਹੈ ਬਟ ਉਹਦੀ ਜਿਹੜੀ ਡਾਇਲੈਕਟ੍ਰਿਕ ਕਾਂਸਟੈਂਟ ਹੈ
ਉਹ ਕਿੰਨੀ ਆ ਜੀ ਸੋਰੀ ਜੀ ਇੱਕ ਮਿੰਟ ਮੈਂ ਗਲਤ ਦੱਸਦਾ ਪਿਆ ਤੁਹਾਨੂੰ ਇਹਦੇ ਵਿੱਚ ਵੇਖੋ ਜੀ ਮੇਰੇ ਤੋਂ ਬਿਲਕੁਲ ਪੈਰਲਲ ਪਲੇਟ ਕਪੈਸਿਟਰ ਆ ਪੈਰਲਲ ਪਲੇਟ ਕਪੈਸਿਟਰ ਦੇ ਵਿੱਚ ਕੀ ਆ ਜੀ ਦੋ ਡਾਇਲੈਕਟ੍ਰਿਕ ਸਲੈਬ ਲੱਗੀਆਂ ਜਿਹੜੀ ਫਸਟ ਡਾਇਲੈਕਟ੍ਰਿਕ ਸਲੈਬ ਆ ਉਹਦਾ ਡਿਸਟੈਂਸ ਹੈਗਾ ਡੀ ਬਾਈ ਟੂ ਔਰ ਉਸ ਤੋਂ ਬਾਅਦ ਉਹਦਾ ਡਾਇਲੈਕਟ੍ਰਿਕ ਕੋਨਸਟੈਂਟ ਹੈਗਾ ਵਾ ਵਨ ਉਸ ਤੋਂ ਬਾਅਦ ਜਿਹੜੀ ਮੇਰੀ ਸੈਕੰਡ ਡਾਇਲੈਕਟ੍ਰਿਕ ਸਲੈਬ ਆ ਉਹਦਾ ਵੀ ਡਿਸਟੈਂਸ ਡੀ ਬਾਈ ਟੂ ਆ ਔਰ ਉਹਦਾ ਡਾਇਲੈਕਟ੍ਰਿਕ ਕੋਨਸਟੈਂਟ ਟੂ ਆ ਸੋ ਵੇਖੋ ਜੀ ਦੋਨੋਂ ਜਿਹੜੀਆਂ ਇਹ ਜਿਹੜੀਆਂ ਦੋਨੋਂ ਡਾਇਲੈਕਟ੍ਰਿਕ ਸਲੈਬ ਆ ਉਹਨਾਂ ਦਾ ਸੀਰੀਜ਼ ਕੰਬੀਨੇਸ਼ਨ ਹੈ ਕਿਉਂਕਿ ਸਾਈਡ ਟੂ ਸਾਈਡ ਜਿਹੜੀਆਂ ਜਾਂ ਬੈਕ ਟੂ ਬੈਕ ਜਿਹੜੀਆਂ ਵਾ ਦੋਨੋਂ ਡਾਇਲੈਕਟ੍ਰਿਕ ਸਲੈਬ ਜਿਹੜੀਆਂ ਆਪਸ ਦੇ ਵਿੱਚ ਕਨੈਕਟ ਆ ਔਰ ਉਹਨਾਂ ਨੇ ਇਹਦੇ ਵਿੱਚ ਜਿਹੜਾ ਮੀਡੀਅਮ ਆ ਉਹ ਜਿਹੜਾ ਮੀਡੀਅਮ ਏਰੀਆ ਨੂੰ ਰਿਮੂਵ ਕੀਤਾ ਆ ਉਹਨੂੰ ਬਿਲਕੁਲ ਖਤਮ ਕੀਤਾ ਆ ਸੋ ਇਹ ਸੀਰੀਜ਼ ਕੰਬੀਨੇਸ਼ਨ ਆ ਦੋਨੋਂ ਡਾਇਲੈਕਟ੍ਰਿਕ ਸਲੈਬ ਦਾ ਸੋ ਇਹਨੂੰ ਮੈਂ ਸੋਲਵ ਕਰਦਾ ਸਿੰਪਲ ਨਿਊਮੈਰੀਕਲ ਹੈ ਜੀ ਸੋ ਇਹਦੇ ਵਿੱਚ ਵੇਖੋ ਜੀ ਜਿਹੜੀ ਫਸਟ ਇਹਨੂੰ C1 ਮੰਨ ਲਓ ਜਿਹੜੀ ਫਸਟ ਡਾਇਲੈਕਟ੍ਰਿਕ ਸਲੈਬ ਆ ਇਹਨੂੰ C1 ਮੰਨ ਲਓ ਜਿਹੜੀ ਸੈਕੰਡ ਡਾਇਲੈਕਟ੍ਰਿਕ ਸਲੈਬ ਆ ਉਹਨੂੰ C2 ਮੰਨ ਲਓ ਸੋ ਵੇਖੋ ਜੀ ਦੋਨੋਂ ਨੂੰ ਸੋਲਵ ਕਰ ਲੈਂਦੇ ਆ ਪਹਿਲਾਂ ਆਪਾਂ C1 ਦੀ ਗੱਲ ਕਰ ਲੈਂਦੇ ਆ ਜਿਹੜੀ ਮੇਰੀ C1 ਡਾਇਲੈਕਟ੍ਰਿਕ ਸਲੈਬ ਆ ਇਹਦੇ ਵਾਸਤੇ ਕੀ ਫਾਰਮੂਲਾ ਬਣੂਗਾ ਜੀ ਇਹਦੇ ਵਾਸਤੇ ਮੇਰੇ ਕੋਲ ਫਾਰਮੂਲਾ ਆਊਗਾ A ਐਪਸਾਈਲਨ ਨਾਟ ਅਪੋਨ D ਸੋ ਵੇਖੋ ਜੀ ਇਹਦੇ ਵਾਸਤੇ ਨਾਲ ਮੇਰੇ ਕੋਲ K1 ਵੀ ਆਊਗਾ ਔਰ ਉਸ ਤੋਂ ਬਾਅਦ ਵੇਖੋ ਜੀ ਇਹਦੇ ਵਾਸਤੇ ਮੇਰੇ ਕੋਲ ਨਾਲ K1 ਵੀ ਆਊਗਾ ਬਟ ਵੇਖੋ ਜੀ ਜਦੋਂ ਇਹਨੂੰ ਪੂਰਾ ਤੁਸੀਂ ਸੋਲਵ ਕਰੋਗੇ ਵੇਖੋ ਜੀ D ਦੀ ਵੈਲਿਊ ਕਿੰਨੀ ਦਿੱਤੀ ਹੈ D ਦੀ ਵੈਲਿਊ D ਬਾਈ 2 ਦਿੱਤੀ ਹੈ ਸੋ ਇੱਥੇ ਨਾਲ 2 ਆ ਜਾਊਗਾ ਸੋ ਉਸ ਤੋਂ ਬਾਅਦ ਵੇਖੋ ਜੀ K1 ਦੀ ਵੈਲਿਊ ਕਿੰਨੀ ਦਿੱਤੀ 1 ਦਿੱਤੀ ਹੈ 1 ਗਿਵਨ ਹੈ ਸੋ ਇੱਥੇ ਨਾਲ 1 ਆ ਜਾਊਗਾ ਸੋ ਜਦੋਂ ਇਹਨੂੰ ਮਲਟੀਪਲਾਈ ਕਰੋਗੇ ਸਾਡੇ ਕੋਲ C1 ਕਿੰਨਾ ਆ ਜਾਊਗਾ ਜੀ ਸਾਡੇ ਕੋਲ C1 ਆ ਜਾਊਗਾ 2A ਐਪਸਾਈਲਨ ਨਾਟ ਅਪੋਨ D ਕਿਉਂਕਿ 2 1 ਔਰ 2 ਆ ਜਾਊਗਾ ਨਾ ਸੋ ਇਸ ਕਰਕੇ ਇਹਦਾ ਆਨਸਰ ਆ ਗਿਆ ਸੋ ਸਾਡਾ ਇਹ C1 ਦਾ ਆਨਸਰ ਆ ਗਿਆ 2A ਐਪਸਾਈਲਨ ਨਾਟ ਅਪੋਨ D ਉਸ ਤੋਂ ਬਾਅਦ ਵੇਖੋ ਜੀ C2 ਦੀ ਗੱਲ ਕਰ ਲਓ ਹੁਣ C2 ਵਾਸਤੇ ਵੀ ਸੇਮ ਫਾਰਮੂਲਾ ਹੀ ਰਹੂਗਾ ਜੀ A ਐਪਸਾਈਲਨ ਨਾਟ K2 ਅਪੋਨ D ਸੋ ਵੇਖੋ ਜੀ ਇਹਦੇ ਵਿੱਚ ਹੁਣ ਅਸੀਂ ਵੈਲਿਊ ਪੁੱਟ ਕਰਾਂਗੇ ਜਦੋਂ ਵੈਲਿਊ ਪੁੱਟ ਕਰੋਗੇ ਵੇਖੋ ਜੀ D ਦੀ ਵੈਲਿਊ ਕਿੰਨੀ ਆਊਗੀ D ਦੀ ਵੈਲਿਊ ਸਾਡੇ ਕੋਲ D ਬਾਈ 2 ਆ ਔਰ ਜਿਹੜਾ K2 ਉਹਦੀ ਵੈਲਿਊ ਕਿੰਨੀ ਆ 2 ਆ ਸੋ ਇੱਥੇ ਅਸੀਂ 2 ਪੁੱਟ ਕਰਤਾ ਔਰ ਇਹਨੂੰ ਸੋਲਵ ਕਰਕੇ ਵੇਖ ਲਓ ਜੀ ਹੁਣ ਜਦੋਂ ਸੋਲਵ ਕਰੋਗੇ ਸਾਡੇ ਕੋਲ C2 ਕਿੰਨਾ ਆ ਗਿਆ 2 2 ਔਰ 4 ਆ ਗਿਆ 4A ਐਪਸਾਈਲਨ ਨਾਟ ਅਪੋਨ D ਆ ਗਿਆ ਸੋ ਇਹ ਤੁਹਾਡੀ C2 ਦੀ ਵੈਲਿਊ ਆ ਗਈ ਜੀ ਜਦੋਂ ਇਹ ਵਾਲੀਆਂ ਵੈਲਿਊਜ਼ ਦੇ ਵਿੱਚ ਪੁੱਟ ਕੀਤੀਆਂ ਡਾਇਲੈਕਟ੍ਰਿਕ ਕੋਨਸਟੈਂਟ ਪੁੱਟ ਕੀਤਾ ਔਰ ਡਿਸਟੈਂਸ ਬਿਟਵੀਨ ਟੂ ਡਿਸਟੈਂਸ ਬਿਟਵੀਨ ਸਲੈਬ ਜਿਹੜਾ ਵਾ ਉਹਨੂੰ ਕੈਲਕੂਲੇਟ ਕੀਤਾ ਮੇਰੇ ਤੋਂ C1 ਔਰ C2 ਦੀ ਵੈਲਿਊ ਇਹ ਵਾਲੀ ਆ ਗਈ ਸੋ ਉਸ ਤੋਂ ਬਾਅਦ ਵੇਖੋ ਜੀ ਮੈਂ ਦੋਨਾਂ ਦੀ ਕੰਬਾਈਨ ਕਰਨੀ ਦੋਨਾਂ ਦੀ ਨੈਟ ਜਿਹੜੀ ਹੈ ਨੈਟ ਕਪੈਸਿਟੈਂਸ ਕੈਲਕੂਲੇਟ ਕਰਨੀ ਆ ਸੋ ਨੈਟ ਕਪੈਸਿਟੈਂਸ ਵਾਸਤੇ ਕੀ ਕਰੂੰਗਾ ਜੀ ਮੈਂ ਬਈ ਤਾਂ ਲਾਈਨ ਲਾ ਲੈਣਾ ਜੀ ਸੋ ਜੀ ਨੈਟ ਕਪੈਸਿਟੈਂਸ ਅਸੀਂ ਕਿਵੇਂ ਕੱਢਦੇ ਆ 1/CNET ਇਜ਼ ਇਕੁਅਲ ਟੂ 1/C1 ਪਲੱਸ 1/C2 ਵੇਖੋ ਜੀ ਦੋਨਾਂ ਨੂੰ ਮੈਂ ਇੱਥੇ ਐਡ ਕਰ ਲੂਗਾ ਔਰ ਮੇਰੇ ਤੋਂ CNET ਆ ਜੂਗੀ ਜੀ ਸੋ ਦੋਨਾਂ ਦੀ ਵੈਲਿਊ ਮੇਰੇ ਤੋਂ C1 ਦੀ ਵੈਲਿਊ ਵੀ ਹੈਗੀ ਹੈ ਮੇਰੇ ਤੋਂ C2 ਦੀ ਵੈਲਿਊ ਵੀ ਹੈਗੀ ਹੈ ਸੋ ਦੋਨੋਂ ਵੈਲਿਊ ਦੇ ਵਿੱਚ ਪੁੱਟ ਕਰ ਲਓ ਸੋ ਜਦੋਂ ਪੁੱਟ ਕਰੋਗੇ ਇਹ ਆ ਜੂਗਾ ਸਾਡੇ ਕੋਲ 1/CNET ਇਜ਼ ਇਕੁਅਲ ਟੂ ਵੇਖੋ ਜੀ ਪਹਿਲਾਂ C1 ਦੀ ਵੈਲਿਊ ਕੀ ਹੈ ਉਲਟਾ ਕਰਕੇ ਲਿਖੀ ਜਾਣੀ ਹੈ ਵੈਲਿਊ ਕਿਉਂਕਿ 2A ਐਪਸਾਈਲਨ ਨਾਟ ਨੀਚੇ ਆ ਗਿਆ 2A ਐਪਸਾਈਲਨ ਨਾਟ ਨੀਚੇ ਆ ਗਿਆ ਔਰ ਜਿਹੜਾ D ਆ ਉੱਪਰ ਚਲ ਗਿਆ ਪਲੱਸ ਪਾ ਕੇ ਹੁਣ C2 ਦੀ ਵੈਲਿਊ ਪੁੱਟ ਕਰੋ ਜੀ C2 ਦੀ ਵੈਲਿਊ ਕਿੰਨੀ ਹੈ ਮੇਰੇ ਤੋਂ 4A ਐਪਸਾਈਲਨ ਨਾਟ ਅਪੋਨ D ਆ ਸੋ 4A ਐਪਸਾਈਲਨ ਨਾਟ ਅਪੋਨ D ਆ ਗਿਆ ਸੋ ਉਸ ਤੋਂ ਬਾਅਦ ਵੇਖੋ ਜੀ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਵੇਖੋ ਜੀ ਕੋਈ ਚੀਜ਼ ਕੋਮਨ ਨਿਕਲਦੀ ਹੈ ਕੋਮਨ ਨਿਕਲ ਸਕਦਾ ਜੀ ਇਹਦੇ ਵਿੱਚ ਕੀ ਕੋਮਨ ਨਿਕਲ ਸਕਦਾ ਵਾ ਇਹਦੇ ਵਿੱਚ ਸਾਡੇ ਕੋਲ D ਕੋਮਨ ਆ ਸਕਦਾ ਵਾ ਇਹ ਐਪਸਾਈਲਨ ਨਾਟ ਦੋਨੋਂ ਸਾਈਡ ਤੇ ਕੋਮਨ ਆ ਸੋ ਇਹ ਵਾਲੀ ਚੀਜ਼ ਜਿਹੜੀ ਹੈ ਕੋਮਨ ਕੱਢ ਲਓ ਸੋ ਕੋਮਨ ਕੱਢਣ ਵਾਸਤੇ ਕੀ ਹੈ D ਇੱਥੇ ਆ ਜਾਊਗਾ ਔਰ ਇਹ ਐਪਸਾਈਲਨ ਨਾਟ ਜਿਹੜਾ ਵਾ ਨੀਚੇ ਆ ਜਾਊਗਾ ਸੋ ਵੇਖੋ ਜੀ ਵਿੱਚ ਕੀ ਵੱਜ ਗਿਆ ਇੱਥੇ 1/2 ਵੱਜ ਗਿਆ ਔਰ ਇੱਥੇ 1/4 ਵੱਜ ਗਿਆ ਸੋ ਵੇਖੋ ਜੀ ਐਲਸੀਅਮ ਲੈ ਲਓ ਸੋ ਐਲਸੀਅਮ ਲਓਗੇ ਸਾਡੇ ਕੋਲ D ਪੌਨ A ਐਪਸਾਈਲਨ ਨਾਟ ਆ ਗਿਆ ਔਰ ਬ੍ਰੈਕਟ ਲਗਾ ਲਓ ਐਲਸੀਅਮ ਲੈ ਲਿਆ ਜੀ ਐਲਸੀਅਮ ਇੱਥੇ ਆ ਗਿਆ ਜੀ 8 ਔਰ ਇਹ 2 ਇੱਧਰ ਚੱਲ ਜਾਣਾ ਵਾ ਔਰ 4 ਇੱਧਰ ਚੱਲ ਜਾਣਾ ਵਾ ਕਹਿ ਸਕਦੇ 4+2 ਆ ਗਿਆ ਸੋ ਵੇਖੋ ਜੀ 4+2 ਆ ਗਿਆ ਉਸ ਤੋਂ ਬਾਅਦ ਵੇਖੋ ਜੀ ਇਹਨਾਂ ਨੂੰ ਪਲੱਸ ਕਰ ਦਿਓ ਸੋ ਵੇਖੋ ਜੀ ਜਦੋਂ ਪਲੱਸ ਕਰੋਗੇ ਇੱਥੇ D A ਐਪਸਾਈਲਨ ਨਾਟ ਐਜ਼ ਇਟ ਇਜ਼ ਆ ਗਿਆ 4+2 6 ਆ ਗਿਆ
अपॉन 8 आ गया। सो देखो जी 2 ਦੇ ਟੇਬਲ ਤੇ ਕੈਨਸਲ ਆਊਟ ਹੋ ਜਾਂਦੇ ਆ। ਸੋ ਇਹਨਾਂ ਨੂੰ ਕੈਨਸਲ ਆਊਟ ਕਰ ਦੋ। ਸੋ ਜਦੋਂ ਕੈਨਸਲ ਆਊਟ ਕਰੋਗੇ ਕੀ ਆ ਜੂਗਾ ਜੀ 2 3 ਆ 6 ਔਰ ਉਸ ਤੋਂ ਬਾਅਦ ਇਹ ਆ ਜੂਗਾ ਤੁਹਾਡੇ ਕੋਲ ये आ गया था 2 3 6 और ये आ गया जी 2 4 8। ये ताडे कोल आ गया 2 3 6 और 2 4 8। सो उस तो बाद देखो जी ये ताडे कोल आ गया 3/4। सो उस तो बाद क्योंकि ये 2 दे टेबल ते इजीली कट हो जांदे आ सो इनु ही हां जी 2 दे टेबल ते हो सकदे 2 3 6 2 4 8 ताडे कोल 3/4 आ गया। सो इनु मैं थोड़ा जिहा स्टेप उपर करदा इथे जी ये वाला स्टेप मैं उपर करदा वा। तो देखो जी सी नेट चाहिदा सानू। सो ये वाला स्टेप मैं इथे करूंगा जी। सो इहदे वास्ते जिहड़ा सी नेट आ ओह कितना आ जाऊगा जी 4 उपर आ जाऊगा 3 नीचे आ जाऊगा। सो ਕੋਜੀ ਨੂੰ ਉਲਟਾ ਕੇ ਨੋਟ ਕਰ ਲਓ। ਜਦੋਂ ਨੂੰ ਉਲਟਾ ਕੇ ਨੋਟ ਕਰੋਗੇ ਇਹ ਸਾਡੇ ਕੋਲ ਆ ਜਾਊਗਾ a ਐਪਸਾਈਲਨ ਨਾਟ ਅਪੋਨ d ਆ ਜਾਊਗਾ ਜੀ ਕਿਉਂਕਿ a ਐਪਸਾਈਲਨ ਨਾਟ ਅਪੋਨ d ਦੇ ਆਉਣਾ ਹੀ ਆਉਣਾ ਵਾ। ਉਸ ਤੋਂ ਬਾਅਦ ਇਹਦੇ ਵਿੱਚ ਸਾਡੇ ਕੋਲ ਆ ਜਾਊਗਾ ਨਾਲ ਇਹਦੇ ਕੋਲ ਆ ਜਾਊਗਾ ਸਾਡੇ ਕੋਲ ਦੇਖੋ ਜੀ 4/3 ਹੋ ਜਾਊਗਾ 4/3 ਆ ਜਾਊਗਾ। ਸੋ ਉਸ ਤੋਂ ਬਾਅਦ ਦੇਖੋ ਜੀ ਜਿਹੜਾ a ਐਪਸਾਈਲਨ ਨਾਟ ਅਪੋਨ d ਆ ਉਹਨੂੰ ਹੀ ਕੀ ਪੁੱਟ ਕਰ ਸਕਦੇ ਆ ਜੀ ਜਿਹੜਾ a ਐਪਸਾਈਲਨ ਨਾਟ ਅਪੋਨ d ਆ ਉਹਨੂੰ ਹੀ ਕੀ ਪੁੱਟ ਕਰ ਸਕਦੇ ਆ। ਇਹ ਵਾਲਾ ਜਿਹੜਾ a ਐਪਸਾਈਲਨ ਨਾਟ ਅਪੋਨ d ਆ ਇਹਨੂੰ ਅਸੀਂ ਮੈਨੂੰ ਇਹਦੇ ਵਾਸਤੇ ਇਹ ਵਾਲੀ ਥੋੜੀ ਘਟਾਉਣ ਲੱਗਾ ਜੀ ਪਲੀਜ਼ ਇਹਨੂੰ ਵੇਖ ਲਿਓ ਇਹਦਾ ਸਟੈਪ ਮੈਂ ਇਧਰ ਕਰ ਲੱਗਾ ਜੀ। ਸੋ ਵੇਖੋ ਜੀ ਸਾਡੇ ਕੋਲ ਜਿਹੜੀ c ਹੁੰਦੀ ਆ ਉਹ ਹੁੰਦੀ ਆ a ਐਪਸਾਈਲਨ ਨਾਟ ਅਪੋਨ d। ਸੋ ਵੇਖੋ ਜੀ ਜਿਹੜਾ a ਐਪਸਾਈਲਨ ਨਾਟ ਅਪੋਨ d ਆ ਇਹਨੂੰ ਮੈਂ ਕੀ ਪੁੱਟ ਕਰੂੰਗਾ ਇਹਨੂੰ ਮੈਂ a ਵਾਲਾ ਪੁੱਟ ਕਰ ਸਕਦਾ ਹਾਂ ਇਹਦੀ ਵੈਲਿਊ ਤੇ ਮੈਂ ਪੁੱਟ ਕਰ ਦੂੰਗਾ ਜਿਹੜਾ c ਨੈਟ ਔਰ ਨਾਲ ਕੀ ਆ ਜੂਗਾ ਜੀ ਇਕੁਅਲ ਟੂ 4/3 ਔਰ ਨਾਲ ਕੀ ਆ ਜੂਗਾ c। ਸੋ ਇਹ ਸਾਡੇ ਕੋਲ ਆਨਸਰ ਆ ਗਿਆ। ਸੋ ਇਹ ਸਾਡੇ ਕੋਲ ਆਨਸਰ ਆ ਗਿਆ ਜੀ ਕਿਉਂਕਿ ਇੱਥੇ ਸਾਡਾ ਇਦਾਂ ਹੀ ਹੋਣਾ ਸੀ 4+2 6 ਹੋ ਗਈ ਅਪੋਨ ਹਾਂਜੀ ਕਿਉਂਕਿ 3/4 ਇਹਨੂੰ ਉੱਪਰ ਮੈਂ ਰੀਅਰੇਂਜ ਕਰਤਾ।